चलो जी, SS टैलीविजन के अज के इस विशेष प्रोग्राम के सब का हार्दिक निघा स्वागत। असी खड़े हाँ भारत की राजधानी नवी दिल्ली के एक बड़े विशेष इलाके जिथों कि असी एक विशेष शख्सियत के नाल तुहाडी मुलाकात करवाउण जा रहे हैं। इस शख्सियत साडी मुराद है कि सरदार मनोहर सिंह जी गिल, जिन्हां दा कि एक लंबा इतिहास है भारत दे विच प्रशासकीय पद्धर ते इन्हां ने बड़ियां सेवावां दित्तियां ने ते इस वेले भी भारत की संसद के उपरले सदन राज सभा के ये मैंबर ने। सो सब तो पहला अज्ज दे इस विशेष प्रोग्राम दे विच सरदार मनोहर सिंह गिल जी का करदे आं निघा स्वागत। सत श्री अकाल जी सरदार साहब। सत श्री अकाल जी। सत श्री अकाल। असी अज इस इतिहासिक जगह पर खड़े हैं जिस दे बारे च कि सरदार गिल बड़ी डूंगी जानकारी रखते हैं ते 16वीं सदी दे नाल इस जगह का संबंध है, तो सब तो पहला कुछ एक जानकारी इस जगह के बारे में कोल लेने हैं जी। ये दिल्ली का अगर कोई मोन्यूमेंट है और सब दुनिया, ब्लेयर भी आया सी, शिरैक भी आया सी, हुण सरकोजी भी आएगा, इत्थे आउंदे ने। ये हुमायूं बादशाह का मकबरा है, इत्थे ओह दफनाए हुए ने। वह बाबर का बेटा सी जिन्हां ने 1526 मुगल राज इत्थे कायम किया, और वो अकबर का बाप सी। तो ये बहुत वड्डा कॉम्पलैक्स है, बहुत शानदार पहला मुगल मोन्यूमेंट है जिहड़ा उन्हां दी बीवी ने, उन्हां दी जल्दी मौत हो गई सी डिग के किले दे विच, ते उन्हें 10 साल लगा के बनाया सी। और ये दिल्ली की शान है साडे लोगों लई, जिस तरह मैं नाल रहिंदा है, सैरगाह है, तो दुनिया आउंदी है। चलो जी, दिल्ली जिस तरह के इस शहर का अपने आप दे विच एक लंबा इतिहास है, उस शहर दे विच ही भारत की राजधानी, तो इत्थे ही बनते ने कानून जिसका कि आम भारती दे नाल रोज़ाना जीवन दे विच बड़ा वाह पैंदा है। सो संसद दे मैंबर होना एक अपने आप दे विच बड़ी माणमती गल है। उपरले सदन राज्यसभा दे इह मैंबर ने भारत दे मुख चोण कमिश्नर रह चुके ने ते कई इतिहास इन्होंने सिरजे ने। सो भारत दे पार्लीमेंट मैंबर बनना, राज्यसभा दे मैंबर बनना, की तुहाडा इहदे बारे अपना विजन की सी? मैं देखो इलैक्शन कमीशन छड़िया सी, चीफ इलैक्शन कमिश्नर का काम 2001 दे विच जून दे अखीर ते, फिर 3.5 साल मैं अपना प्राइवेट लिखना पढ़ना या होर काम करता रहा, ते फिर जोर पाउण दे उत्ते सच्ची गल मैं राज्यसभा च आया। और वो इस करके आया कि मैं बई जिन्ना चिर थोड़ा जिहा दम हैगा है, जे मैं कुछ देश लई कॉन्ट्रीब्यूट कर सकां, तो कुछ खासकर पंजाब दे मसले जिहड़े या पंजाब दे बारे च जो मैनू ख्याल ने, उन्हां नू इस लैवल ते पेश कर सका जिन्हां चो कुछ ना कुछ फायदा होवे। सी ओ पंजाब दे बारे सच्ची गल, मैं राज्यसभा आउंदिया दो चीज़ां एकदम मेरे दिमाग च आईयां। पहला तो मैं क्या बई मैं पार्लीमेंट्री कमेटी च बैठूंगा फॉरन अफेयरस, वो इस करके कि बाकी फॉरन अफेयरस दियां ते सारियां गल्लां उत्थे विचारदे आं, पर मैं उत्थे उदण तो ही बहुत जोर दिता और रौला पाया अखबारां च, पार्लीमेंट विच डॉक्टर मनमोहन सिंह नू, फॉरन मिनिस्टर नू वारी वारी कि बई ननकाणे दा रस्ता खोलो, सारी दुनिया दे लोग अपने धर्म ते जांदे ने, हिंदुस्तान 425 करोड़ बजट चो खर्च करके अज भी हो रहा है, इस महीने च हो रहा है, ते मुसलमान भरावां नू 1 लख 125 लख मुसलमानां नू सरकार दे खर्चे ते मक्के दी यात्रा ते खड़दे ने, ते मैं रौला पाया कि बई सानू तुसीं ननकाणा 30 मील ते है परले पासे, ते सानू उत्थे जाण नहीं दिंदे या वो नहीं आउण दिंदे, इहदा सुलझा करो। लंबी जदोजहद रही, अखीर च बस चली, पर मैं हाली भी बस ते खुश नहीं गा, और मैं कह दिंदा क्यों। मैं चाहुंदा कि पाकिस्तान दा वीज़ा दफ्तर एक छोटा जिहा अमृतसर च होवे, ते हिंदुस्तान दा होवे लाहौर दे विच, ते लाहौरीए पंजाबी उधरले ते जिहड़े ने उत्थों घरों ही वीज़ा लैण, ते इलाज कराउण भी आउंदे ने, फिरन तुरन भी आउंदे ने, और वो झट आ जाण और पंजाब विच भी आ जाण। ते असीं जिहड़े आ, मेरा सुपना ये है कि पिंडों उठ के, मेरा तरन तारण लागे पिंड है, पिंडों उठ के आदमी अंबरसर आवे, 24 घंटे का वीज़ा लवे, जिस तरह तुसीं लोग वैसट विच जाणदे जे, उत्थे बस खड़ी है, उहदे च मैं बैठा, जाके मत्था टेकां, शाम नूं आके रोटी घर खावां। हुण इस वेले बस तो चलती है, लेकिन वीज़े लिए इत्थे 6 महीने तक इत्थे लोग रुलदे रहिंदे है, 6-6 फॉर्म बनाते ने, अड्डो अड्ड मिनिस्ट्रियां नूं भेजदे ने, तो भी बस नूं की करांगे जे उत्थे वीज़ा ही नहीं मिलना 2-4 महीने। मैं हाली भी लगा रहिंदा, पर चलो रस्ता तो खुलिया ना बाबे नानक का, हुण मेरे दिमाग ते आ कि करतारपुर का खोलिया जाए डेरा बाबा नानक तो। कि देखो ये राज्यसभा दे तुसीं मैंबर हो, 6 साल की म्याद हुंदी है, अपनी म्याद दे विच तुसीं ये विजन अपना साकार कर लो। देखो आदमी आस ते ही जिंदा है, कल नूं ही मैं खुला सकदा,
ਤੇ ਸਾਲ ਲੱਗਣ ਤੇ ਸਾਲ ਵੀ ਲੱਗ ਜਾਣਗੇ ਤੇ ਜੇ ਰਾਜ ਸਭਾ ਜੋ ਦਿਨ ਮੈਂ ਛੱਡ ਕੇ ਵੀ ਚਲੇ ਗਿਆ ਮੈਂ ਰਹਿਣਾ ਤੇ ਇੱਥੇ ਹੀ ਹੈ। ਸੋ ਉਹ ਤੇ ਜੋ ਕਰਨਾ ਉਹਦੇ ਤੇ ਲੱਗੇ ਰਹਾਂਗੇ। ਦੇਖੋ ਜਿਹੜੀ ਕਰਤਾਰਪੁਰ ਦੀ ਗੱਲ ਬਹੁਤ ਜ਼ਰੂਰੀ ਗੱਲ ਮੈਂ ਕਰਨੀ ਚਾਹੁੰਦਾ, ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਮੇਰੀ ਅਕਲ ਵਿੱਚ ਇਸ ਵੇਲੇ ਬਾਬੇ ਦੇ ਜਿਹੜੇ ਜਗ੍ਹਾ ਨੇ ਮੈਂ ਨਨਕਾਣੇ ਤੋਂ ਜ਼ਿਆਦਾ ਮਹੱਤਤਾ ਦਿੰਦਾ ਕਰਤਾਰਪੁਰ ਨੂੰ। ਕਿਉਂ? ਮੈਂ ਕੋਈ ਗੁਣੀ ਗਿਆਨੀ ਨਹੀਂ ਗਾ ਧਰਮ ਦੇ ਵਿੱਚ, ਲੇਕਿਨ ਜੋ ਮੇਰੀ ਸਮਝ ਕਹਿ ਰਹੀ ਹੈ ਕਿ ਨਨਕਾਣੇ ਦੇ ਬਾਬਾ ਜੰਮਿਆ, 15-16 ਸਾਲ ਤੱਕ ਰਹੇ, ਬਚਪਨ ਉੱਥੇ ਕੱਟਿਆ ਅਤੇ ਫਿਰ ਉਹ ਕਪੂਰਥਲੇ ਚਲੇ ਗਏ, ਉੱਥੋਂ ਅੱਗੇ ਉਹ ਯਾਤਰਾਵਾਂ 'ਤੇ ਚਲੇ ਗਏ। ਲੇਕਿਨ ਜਿਹੜਾ ਕਰਤਾਰਪੁਰ ਹੈ, ਜਿਹੜਾ ਆਪ ਵਸਾਇਆ ਡੇਰਾ ਬਾਬਾ ਨਾਨਕ ਤੋਂ ਖੜੋਈਏ ਅਤੇ ਸਾਹਮਣੇ ਦਿਸਦਾ ਗੁਰਦੁਆਰਾ ਰਾਵੀ ਵਿੱਚ ਹੈ ਅਤੇ ਐਵੇਂ 2 ਕਿਲੋਮੀਟਰ ਵੀ ਨਹੀਂ ਗਾ, ਅਤੇ ਉੱਥੇ ਉਹਨਾਂ ਨੇ ਕਸਬਾ ਵਸਾਇਆ, ਉਹਨਾਂ ਨੇ ਕਿਰਤ ਕੀਤੀ 18 ਸਾਲ, ਔਰ ਉਸ ਵੇਲੇ ਮੈਚਿਓਰਿਟੀ ਦੇ ਵਿੱਚ ਜੋ ਉਹਨਾਂ ਨੇ 50-55 ਸਾਲ ਦੀ ਉਮਰ ਤੱਕ ਗਿਆਨ ਲਿਆ ਸੀ ਦੁਨੀਆ 'ਚੋਂ, ਸਿੱਖੀ ਤਾਂ ਉੱਥੋਂ ਚਲਾਈ ਔਰ ਉੱਥੋਂ ਅੱਗੇ ਗਏ। ਸੋ ਮੈਂ ਉਹਦਾ ਰਸਤਾ ਹੁਣ ਚਾਹੁੰਦਾ ਹੈ ਕਿ ਪਾਕਿਸਤਾਨ ਬਿਨਾਂ ਵੀਜ਼ਾ ਦੇ, ਜਿਹੜਾ ਇੱਕ ਵਾਰ ਜਨਰਲ ਮੁਸ਼ਰਫ ਨੇ ਕਿਹਾ ਸੀ ਪਰ ਕਿਸੇ ਨੇ ਇੱਥੇ ਪੈਰਵਾਈ ਨਹੀਂ ਕੀਤੀ, ਹੁਣ ਦੁਬਾਰਾ ਇਹ ਜ਼ਰਾ ਪਾਕਿਸਤਾਨ ਵਾਲੇ ਟਿਕ ਕੇ ਬੈਠ ਲੈਣ ਇਲੈਕਸ਼ਨਾਂ ਬਾਅਦ ਫਿਰ ਮੈਂ ਕਰੂੰਗਾ। ਅਤੇ ਲਓ ਜੀ, ਫਿਰ ਇਹ ਨੇ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਰਦਾਰ ਮਨੋਹਰ ਸਿੰਘ ਗਿੱਲ, ਜਿਨ੍ਹਾਂ ਦਾ ਕਿ ਪੰਜਾਬ ਦੇ ਤਰਨ ਤਾਰਨ ਇਲਾਕੇ ਦੇ ਨਾਲ ਸੰਬੰਧ ਹੈ, ਪਿੰਡ ਇਹਨਾਂ ਦਾ ਅਲਦੀਨਪੁਰ ਹੈ ਅਤੇ ਪੰਜਾਬ ਦੇ ਲਈ ਦਿਲ ਵਿੱਚ ਵੱਖਰੀ ਹਮਦਰਦੀ ਰੱਖਦੇ ਨੇ। ਸੋ ਪੰਜਾਬੀ ਜਿੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਜਾ ਕੇ ਵਸੇ ਨੇ ਉੱਥੇ ਉੱਥੇ ਹੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਪੰਜਾਬ ਦੇ ਨਾਲ, ਭਾਰਤ ਦੇ ਨਾਲ ਵੱਧ ਤੋਂ ਵੱਧ ਜੋੜਿਆ ਜਾਵੇ। ਅਤੇ ਇਸ ਸਿਲਸਿਲੇ ਦੇ ਵਿੱਚ ਹੀ ਅੰਮ੍ਰਿਤਸਰ ਦੇ ਕੌਮ ਮੰਤਰੀ ਰਾਜਾ ਸੰਸੀ ਹਵਾਈ ਅੱਡੇ ਤੋਂ ਯਤਨ ਕੀਤਾ ਗਿਆ ਕਿ ਟੋਰਾਂਟੋ ਤੱਕ ਏਅਰ ਇੰਡੀਆ ਦੀ ਉਡਾਣ ਸ਼ੁਰੂ ਕੀਤੀ ਜਾਵੇ। ਅਤੇ ਉਹ ਉਡਾਣ ਸ਼ੁਰੂ ਵੀ ਹੋਈ, ਹੁਣ ਅੱਗੇ ਚੱਲ ਕੇ ਉਹ ਰੋਜ਼ਾਨਾ ਵੀ ਹੋ ਰਹੀ ਹੈ। ਸੋ ਇਸ ਸਿਲਸਿਲੇ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਜੋ ਤੁਹਾਡਾ ਵਿਜ਼ਨ ਸੀ, ਜੋ ਤੁਸੀਂ ਚਾਹੁੰਦੇ ਸੀ, ਉਸ ਹੱਦ ਤੱਕ ਕਾਮਯਾਬੀ ਪ੍ਰਾਪਤ ਹੋਈ? ਮੈਂ ਅਚੇਚਾ ਕਹਿ ਕੇ ਏਵੀਏਸ਼ਨ ਕਮੇਟੀ ਪਾਰਲੀਮੈਂਟਰੀ 'ਚ ਵੀ ਬੈਠਾ ਸੀ ਔਰ ਉੱਥੋਂ ਸੱਚੀ ਗੱਲ ਮੇਰੇ ਦਿਮਾਗ 'ਚ ਇਹ ਸੀ ਕਿ ਅੰਮ੍ਰਿਤਸਰ ਏਅਰਪੋਰਟ ਇੰਟਰਨੈਸ਼ਨਲ ਜਿਹੜੀ ਹੈ ਉਹਨੂੰ ਅਸਲੀ ਮਾਇਨੇ ਚਾਲੂ ਕੀਤਾ ਜਾਏ ਔਰ ਕੈਨੇਡਾ ਨੂੰ, ਇੰਗਲੈਂਡ ਨੂੰ, ਅਮੈਰੀਕਾ ਨੂੰ ਫਲਾਈਟਾਂ ਜਾਣ ਜਿਸ ਤਰ੍ਹਾਂ ਬਾਕੀ ਹਿੰਦੁਸਤਾਨ 'ਚ ਜਾਂਦੀਆਂ। ਉਹ ਹੁਣ ਦੇਖੋ ਟੋਰਾਂਟੋ ਦੀ ਫਲਾਈਟ 'ਤੇ ਚਲਾ ਦਿੱਤੀ ਸੀ, ਲੇਕਿਨ ਉਸ ਵੇਲੇ ਉਹ ਵਾਇਆ ਬਰਮਿੰਘਮ ਜਾਂਦੀ ਸੀ ਜਿਹੜੀ ਤੁਹਾਨੂੰ ਕਨਵੀਨੀਅੰਟ ਨਹੀਂ ਗੀ, ਟਾਈਮ ਜ਼ਿਆਦਾ ਲੱਗਦਾ, ਵਕਤ ਲੱਗਦਾ। ਹੁਣ ਉਹ ਡਾਇਰੈਕਟ ਜਾਏਗੀ ਕਿਉਂਕਿ ਨਵੇਂ ਜਹਾਜ਼ ਤਕਰੀਬਨ 100 ਡਾਕਟਰ ਮਨਮੋਹਨ ਸਿੰਘ ਗਮਨ ਨੇ ਖਰੀਦ ਲਏ ਔਰ ਆ ਰਹੇ ਨੇ। ਪਰ ਮੈਂ ਇਹ ਚਾਹੁੰਦਾ ਹਾਂ ਕਿ ਡੇਲੀ ਫਲਾਈਟ ਟੋਰਾਂਟੋ ਜਾਵੇ, ਫਿਰ ਜਿੰਨੀਆਂ ਲੋੜ ਹੈ ਉਨੀਆਂ ਫਲਾਈਟਾਂ ਵੈਂਕੂਵਰ ਨੂੰ ਜਾਣ ਔਰ ਨਿਊਯਾਰਕ ਨੂੰ ਜਾਣ ਔਰ UK ਨੂੰ, ਬਰਮਿੰਘਮ ਨੂੰ ਔਰ ਲੰਡਨ ਨੂੰ ਵੱਖਰੀਆਂ ਜਾਣ, ਜਿਹੜੀਆਂ ਕਿ ਸ਼ੁਰੂ ਵੀ ਹੋ ਗਈਆਂ, ਜੈੱਟ ਨੇ ਸ਼ੁਰੂ ਕਰਤੀਆਂ, ਮੈਨੂੰ ਖੁਸ਼ੀ ਹੈ, ਅਤੇ ਏਅਰ ਇੰਡੀਆ ਵੀ ਕਰੇਗਾ। ਸੋ ਉਹ ਕੁਛ ਹੋ ਗਿਆ ਹੈ ਅਤੇ ਕੁਛ ਹਾਲੀ ਕਰਨਾ ਹੈ। ਦੂਜੀ ਗੱਲ ਇਹ ਕਿ ਅੰਮ੍ਰਿਤਸਰ ਏਅਰਪੋਰਟ ਜਿਹੜੀ ਹੈ ਉਹਦੇ 'ਤੇ ਮੈਨੂੰ ਬੜੀ ਡਿਸਸੈਟਿਸਫੈਕਸ਼ਨ ਹੈ। ਉਹਦੇ 'ਤੇ 80 ਕਰੋੜ ਰੁਪਈਆ ਖਰਚ ਕੇ ਕੁਛ ਤਾਂ ਕੀਤਾ ਪਰ ਉਹ ਨਿੱਕੇ ਨਿੱਕੇ ਐਵੇਂ ਸ਼ੈੱਡ ਨੇ, ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਨਹੀਂ ਗਾ ਕਿ ਇਮੀਗ੍ਰੇਸ਼ਨ ਰੂਮਸ ਨੇ। ਹੁਣ 80 ਕਰੋੜ ਹੋਰ ਸੈਂਕਸ਼ਨ ਹੋਇਆ ਪਰ ਮੈਂ ਚਾਹੁੰਦਾ ਕਮ ਸੇ ਕਮ 500 ਕਰੋੜ ਲਾ ਕੇ ਉਹ ਇੰਟਰਨੈਸ਼ਨਲ ਏਅਰਪੋਰਟ ਪੂਰੀ ਵਧੀਆ ਕੀਤੀ ਜਾਏ। ਉਹ ਹਾਲੀ ਜਦੋ ਜਦ ਹੋ ਰਹੀ। ਅੱਛਾ ਗਿੱਲ ਸਾਹਿਬ, ਇਸ ਤਰ੍ਹਾਂ ਕਿ ਲੋਕਾਂ ਨੂੰ ਬੜੀ ਸ਼ਿਕਾਇਤ ਰਹਿੰਦੀ ਹੈ ਕਿ ਜਿਸ ਵੇਲੇ ਹਵਾਈ ਅੱਡੇ 'ਤੇ ਲੋਕ ਉਤਰਦੇ ਨੇ ਯਾਤਰੂ, ਅਤੇ ਬਹੁਤ ਕਈ ਵਾਰੀ ਮੁਲਾਜ਼ਮ ਉੱਥੋਂ ਦੇ ਕੋਸ਼ਿਸ਼ ਕਰਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਥੋੜ੍ਹਾ ਬਹੁਤਾ ਰਿਸ਼ਵਤ ਲੈ ਲਈ ਜਾਏ, ਸੋ ਆਪਣੀਆਂ ਜੇਬਾਂ ਭਰਨ ਵਾਲਾ ਮਾਹੌਲ ਥੋੜ੍ਹਾ ਜਿਹਾ ਬਰਕਰਾਰ ਹੈ। ਕਦੇ ਤੁਸੀਂ ਯਤਨ ਕਰਦੇ ਹੋ ਕਿ ਲੋਕਾਂ ਨੂੰ ਇਹ ਜੋ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਦੂਰ ਕੀਤਾ ਜਾਏ? ਮੈਂ ਜਾਣਦਾ ਰਹਿੰਦਾ, ਮੈਨੂੰ ਇਹ ਸਾਰਾ ਪਤਾ ਹੈ ਅੰਮ੍ਰਿਤਸਰ ਏਅਰਪੋਰਟ, ਔਰ ਮੈਂ ਮਿਨਿਸਟਰਾਂ ਨੂੰ ਵੀ ਲਿਖ ਚੁੱਕਾ, ਏਵੀਏਸ਼ਨ ਨੂੰ ਵੀ, ਹੋਮ ਮਿਨਿਸਟਰ ਨੂੰ ਵੀ। ਉੱਥੇ ਜਿਹੜੀ ਇਮੀਗ੍ਰੇਸ਼ਨ, ਪਹਿਲੀ ਗੱਲ ਤਾਂ ਬਿਲਡਿੰਗ ਹੀ ਹੈ ਨਹੀਂ, ਫਿਰ ਫੈਸਿਲਿਟੀਜ਼ ਹੈ ਨਹੀਂ, ਫਿਰ ਜਿਹੜਾ ਸਟਾਫ ਵੀ ਆ, ਜਿਹੜਾ ਇਮੀਗ੍ਰੇਸ਼ਨ ਦਾ ਸਟਾਫ ਹੈ ਜਾਂ ਕਸਟਮ ਦਾ ਹੈ, ਉਹ ਚਾਹੁੰਦੇ ਕਿ ਅਸੀਂ ਦਿੱਲੀ ਜਾਂ ਬੰਬਈ ਜਿੱਥੇ ਮਲਾਈ ਜ਼ਿਆਦਾ ਉੱਥੇ ਬੈਠੀਏ, ਉਹ ਅੰਮ੍ਰਿਤਸਰ ਘੱਟ ਜਾਣਾ ਹੀ ਚਾਹੁੰਦੇ। ਅਤੇ ਇਸ ਕਰਕੇ ਲੋਕਾਂ ਨੂੰ ਤੰਗੀ ਆਉਂਦੀ, ਜੋ ਤੁਸੀਂ ਕਹਿ ਰਹੇ ਹੋ ਮੈਨੂੰ ਵੀ ਪਤਾ ਹੈ, ਪਰ ਹਾਲੀ ਤੱਕ ਸਾਡੀ ਕਾਮਯਾਬੀ ਇੱਥੇ ਨਹੀਂ ਹੋਈ। ਰੌਲਾ ਪਾਉਂਦੇ ਰਹਿੰਦੇ, ਰੌਲਾ ਪਾਉਂਦੇ ਰਹਾਂਗੇ। ਚਲੋ ਜੀ, ਫਿਰ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਸਰਦਾਰ ਮਨੋਹਰ ਸਿੰਘ ਜੀ ਗਿੱਲ ਪੇਸ਼ ਹੋ ਰਹੇ ਸਨ, ਜਿਨ੍ਹਾਂ ਨੇ ਕਿ ਤਕਰੀਬਨ ਜੋ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਪੰਜਾਬੀਆਂ ਸਿੱਖਾਂ ਨੂੰ ਖਾਸ ਤੌਰ 'ਤੇ ਮੁਸ਼ਕਲਾਂ ਪੇਸ਼ ਆ ਰਹੀਆਂ ਨੇ ਉਸ ਦੇ ਬਾਰੇ 'ਚ ਬੜਾ ਇਹਨਾਂ ਨੇ ਹਾਂ ਪੱਖੀ ਆਪਣਾ ਰਵੱਈਆ ਅਪਣਾਇਆ ਹੋਇਆ ਅਤੇ ਲਗਾਤਾਰ ਯਤਨਸ਼ੀਲ ਰਹਿੰਦੇ ਨੇ। ਸੋ ਆਸ ਰੱਖਦੇ ਹਾਂ ਕਿ ਕਾਫੀ ਇਹਨਾਂ ਨੂੰ ਆਪਣੇ ਵਿਜ਼ਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਸੋ ਪ੍ਰੋਗਰਾਮ ਦੇ ਵਿੱਚ ਤੁਸੀਂ ਸ਼ਾਮਿਲ ਹੋਏ ਸਰਦਾਰ ਗਿੱਲ ਜੀ, ਬਹੁਤ ਧੰਨਵਾਦ। ਥੈਂਕ ਯੂ, ਬਹੁਤ ਮਿਹਰਬਾਨੀ।